स्वागत है किसान वीरों तुहाडा सिद्क डेयरी फार्मिंग दे विच। किसान वीरों अज जिहड़ी वीडियो बना रहे हैं पिंड घणिया, ये पिंड फरीदकोट जिले का ते बाजे खाने दे भी ये नेड़ दोस्तों रह जांदा। कोटकपुरे तो बठिंडे नूं जाने आ तां हाईवे दे उत्तों छड़ के इस पिंड च आउंदी है। इहदे आस पास पिंडां दी गल करिए तां मलूका एक पासे, मल्ला रमाणा अजीत सिंह ये आस पास के पिंड है। तो एक मैं पता लगा बई कहिंदा वी वीर त्राज करदा सी उहनां दा पिंड न्यौर है, तो न्यौर पिंड भी बिल्कुल इस पिंड दे नाल है। सो उहदा आपां बई दा शौक पूरा करना। सो ये दोस्तों आस पास के मैं लगभग सारे ही पिंड गिणाते है। तुसीं जिहड़े वीर ने इत्थे पहुँचना होगा लोकेशन ध्यान च तुसीं रख सकदे हो। जिहड़े बई कोलों वीडियो बना रहे दसो इहदे कोलों दो दिन पहलां ही एक वीडियो अपलोड कीती सी, उहदे च पंज कनाग दिखाए सीगे। सो वो सेल हो गए सी ते अज नवे पशुओं के नाल फिर आपां वीडियो लैके आए हैं, जिहदे च एक पहले नंबर ते जर्सी पक्ष ज़्यादा वैड़ आ दसो। तो मैं जदों कोई मैनू फोन करदा जर्सी नसल बारे तो मैं उन्हूं कहिंदा उन्हां थोड़ी बहुत क्रॉस जर्सी देख लिया करो, क्योंकि वड्डे ढांचे की जर्सी तो वड्डे ढांचे के बच्चे पैदा हो जाते हैं, जिदा की यह जर्सी तुसीं सामने देख रहे हो। इस तों बिना एक दसो एच एफ ब्रीड के पैंदी वैड़ ये भी फॉर सेल है। सो पशु तुसीं आपदी समझ नाल खरीदना, रेट जचूगा जां पशु पसंद आऊगा उहदी तसल्ली भी हरेक पक्ष तों तुसीं करनी है। साडा काम सिर्फ तुहानूं वीडियो च पशु दिखाउण दा हुंदा है। आओ शुरुआत इसे जर्सी पक्ष च पैंदी वैड़ तों ही करदे हां आपां, उदू बाद तुहानूं एच एफ दिखावांगे। मिलते हैं बाई दे नाल, करदे हां गल्लां बातां। गग्गू बाई सति श्री अकाल जी। गग्गू अज दो नाग है। हाँ जी बई, पहले नंबर ते जिहड़ी वैड़ है एक पहलां इह दस्सी वी न्यौर वाला बाई लांबा लैके आया सी। उह घरे आए सी बई, अपनी जमीन आ न्यौर। अच्छा, ਉਹ ਬੰਦਾ ਕਹਿੰਦਾ ਵੀ ਤੁਸੀਂ ਆਈ ਵੀਡੀਓ ਦੇ ਵਿੱਚ ਸਾਰੇ ਆਸ-ਪਾਸ ਦੇ ਪਿੰਡਾਂ ਦੇ ਨਾਮ ਲੈ ਦਿੰਦੇ ਆ। ਅੱਛਾ, ਵੀ ਨਿਓਰ ਪਿੰਡ ਦਾ ਕਦੇ ਨਹੀਂ ਲਿਆ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਸਪੈਸ਼ਲੀ ਬੁਲਾਵਾਂਗੇ ਬਾਈ ਹੁਣ ਜੇ ਠੀਕ ਹੈ। ਅੱਛਾ, ਪਹਿਲੇ ਨੰਬਰ ਵਾਲੀ ਵੈੜ ਦੰਦੋ ਕਿਵੇਂ ਆ? ਇਹ ਦੋ ਦਿਨ ਦਾ ਜੀ। ਕਿੰਨੇ ਦਿਨ ਲਊ? ਇਹਦੇ 14-15 ਦਿਨ ਪਿਆ ਬਾਈ ਅਜੇ ਤਾਂ। ਠੀਕ ਹੈ। ਹਾਂਜੀ, ਕੀ ਰੇਟ ਰਹੂਗਾ ਇਹਦਾ? ਰੇਟ ਤਾਂ ਫੋਨ ਤੇ ਕਰ ਲਾਂਗੇ ਬਾਈ, ਇਹ ਦੋਨਾਂ ਵੈੜਾਂ ਦਾ ਫੋਨ ਤੇ ਕਰਾਂਗੇ। ਹਾਂਜੀ ਬਾਈ, ਖੋਲੀ ਨੂੰ। ਸੋ ਦੋਸਤੋ ਰੇਟ ਫੋਨ ਤੇ ਆ, 14-15 ਦਿਨ ਦੀ ਕੱਚੀ ਬਹੁਤ ਤਕੜੀ ਤਿਆਰ ਹੋਣੀ ਹੈ। ਇਹ ਸ਼ਬਦ ਇਸ ਕਰਕੇ ਐਡ ਕਰਤਾ ਵੀ ਜਿਹੜੇ ਇਹਦਾ ਹਵਾਨੇ ਦਾ ਰੁੱਖ ਉਹ ਦੱਸਦਾ ਹੈ ਵੀ ਇਹ ਕੋਈ ਚੀਜ਼ ਬਣ ਕੇ ਸੂਗੀ। ਦੋਂਦੀ ਪਿਓਰ ਦੋਂਦੀ ਵੈੜ ਆ ਦੋਸਤੋ। ਠੀਕ ਹੈ ਬਾਈ, ਓਕੇ ਜੀ। ਸੋ ਦੰਦਾਂ ਦਾ ਦੋਸਤੋ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ, ਅਤੇ ਬਾਕੀ ਇਹ ਵੀ ਹੈ ਵੀ ਜ ਅੱਜ 18 ਤਰੀਕ ਨੂੰ ਵੀਡੀਓ ਬਣ ਰਹੀ ਹੈ, 19 ਨੂੰ ਪੋਸਟ ਹੋਣੀ ਹੈ, ਅਤੇ ਦੋਂਦੀ ਹੋਊਗੀ, ਮੇਰੀ ਗਰੰਟੀ ਹੈ। ਸੋ ਸੋਹਣੀ ਵੈੜ ਤੁਸੀਂ ਦੇਖੋ। ਸੋ ਹੁਣ ਹਵਾਨੇ ਦਾ ਰੁੱਖ ਦੇਖ ਲਓ ਦੋਸਤੋ, ਜਿਹੜੀ ਮੈਂ ਗੱਲ ਕਹੀ ਸੀ ਵੀ ਬਹੁਤ ਬਣੂਗੀ ਵੈੜ, ਇਹ ਲੱਗਦਾ ਇਹਦੇ ਦੇਖਣ ਤੋਂ। ਹਜੇ ਥਣ ਜਿਹੜੇ ਆ ਉਵੇਂ ਹੀ ਆ ਜਿਵੇਂ ਅਸਰ ਵੱਛੀਆਂ ਦੇ ਹੁੰਦੇ ਆ, ਕਿਉਂਕਿ ਜਦੋਂ ਥਣਾਂ ਦੇ ਵਿੱਚ ਦੁੱਧ ਪਾਊਗੀ ਤਾਂ ਫਿਰ ਸਾਈਜ਼ ਵਧਣਾ, ਅਤੇ ਉਹ ਇਹਨੇ ਨੇੜ ਆਈ ਨੇ ਜਿਹੜਾ ਉਹ ਥਣ ਦਾ ਸਾਈਜ਼ ਖੋਲ੍ਹਣਾ। ਸੋ ਦੋਂਦੀ ਸੋਹਣੀ ਵੈੜ, ਜਰਸੀ ਕਰੋਸ ਇਹਨੂੰ ਕਹਿ ਸਕਦੇ ਹਾਂ, ਪਰ ਇਹਦੇ ਤੋਂ ਤੁਸੀਂ ਪਿਓਰ ਜਰਸੀ ਬਣਾ ਸਕਦੇ ਹੋ, ਕਿਉਂਕਿ ਗਾਵਾਂ ਦੇ ਵਿੱਚ ਨਸਲ ਸੁਧਾਰ ਕਰਨਾ ਥੋੜ੍ਹਾ ਜਿਹਾ ਸੌਖਾ ਹੈ ਮੱਝਾਂ ਦੇ ਮੁਕਾਬਲੇ, ਕਿਉਂਕਿ ਇੱਕ ਤਾਂ ਵੈੜ ਛੇਤੀ ਸੂ ਪੈਂਦੀਆਂ, ਮਤਲਬ ਉਮਰ ਛੋਟੀ 'ਚ ਸੂ ਪੈਣਾ ਹੁੰਦਾ, ਅਤੇ ਜਿਵੇਂ ਜਿਵੇਂ ਬਾਈ ਤਾਂ ਕਰਕੇ ਨਾ ਥੋੜ੍ਹੀ ਜਿਹੀ ਮੂਰੀ ਦੀ ਔਲ ਕਰਦੀ ਆ। ਠੀਕ ਹੈ, ਸੋ ਇਹ ਖੁੱਲ੍ਹੀ ਫਿਰਦੀ ਆਈ ਹੈ ਬਾਈ ਕਹਿੰਦਾ, ਅਤੇ ਉਹਦੇ ਕਰਕੇ ਮੂਰੀ ਦੀ ਔਲ ਕਰਦੀ ਹੈ। ਮੋੜ ਲਾ ਬਾਈ, ਵਾਪਸ ਮੋੜ ਲਾ, ਬਹੁਤ ਸੋਹਣਾ ਟਾਂਚਾ। ਕੰਮ ਕਰਨਾ ਬਾਈ, ਭਾਵੇਂ ਬੰਦਾ ਨਵਾਂ ਫਾਰਮਰ ਆ ਭਾਵੇਂ ਪੁਰਾਣਾ, ਇੱਕ ਬੈਸਟ ਆਪਸ਼ਨ ਕੋਈ ਨਹੀਂ। ਸਹੀ ਹੈ, ਸੋ ਚੰਗੀ ਵੈੜ ਦਿਸਦੀ ਹੈ ਦੱਸੋ, ਬਰੀਡ ਵਾਈਜ਼ ਵੀ ਚੰਗਾ ਹਵਾਨਾ ਫਿਕਸ ਬਿਲਕੁਲ ਰੱਖੂਗੀ, ਅਤੇ ਸੋਹਣਾ ਲੱਗੂਗਾ ਹਵਾਨਾ ਜਦੋਂ ਥੋੜ੍ਹਾ ਬਹੁਤ ਹਵਾਨਾ ਹੋਰ ਭਰ ਗਈ, ਅਤੇ ਇਹਦਾ ਸਾਈਜ਼ ਬਹੁਤ ਵੱਡਾ ਦਿਸਣ ਲੱਗ ਪੈਣਾ। ਲੈ ਚਲੋ ਉੱਥੇ ਬੰਨ੍ਹਦੇ ਬਾਈ। ਸੋ ਤਲਿਆਰੇ ਦੀ ਔਲ ਬਣਾਉਂਦੀ ਹੈ, ਕਿਉਂਕਿ ਖੁੱਲ੍ਹੀ ਫਿਰਦੀ ਵੀਰ ਕਹਿੰਦਾ ਆਈ ਹੈ, ਅਗਾੜੀ ਚੰਗੀ ਦਿਸਦੀ ਹੈ, ਪਛਾਣ ਨੂੰ ਵੀ ਹਵਾਨਾ ਸੋਹਣਾ ਰੱਖੂਗੀ। ਸੋਹਣੇ ਢਾਂਚੇ ਦੀ ਇੱਕ ਸੋਹਣੀ ਵੈੜ ਪਹਿਲੇ ਨੰਬਰ 'ਤੇ, ਇਹਤੋਂ ਬਾਅਦ 'ਚ ਹਵਾਨੇ ਵਾਲੇ ਪੱਖ ਤੋਂ ਜਾਂ ਬਰੀਡ ਵਾਲੇ ਪੱਖ ਤੋਂ ਦੂਜੀ ਵੈੜ ਵੀ ਚੰਗੀ ਹੈ। ਐਚ ਐਫ ਵਾਲੇ ਪੱਖ ਦੀ ਇਹ ਵੈੜ ਐਚ ਐਫ ਬਰੀਡ 'ਚ ਪੈਂਦੀ ਹੈ। ਗੱਗੂ ਕਿੰਨਵਾਂ ਸੂਆ ਬਾਈ? ਇਹ ਵੀ ਪਹਿਲਾ ਸੂਈ ਹੈ ਬਾਈ। ਇਹ ਦੰਦੋ ਕਿਵੇਂ? 6 ਦੰਦ ਆ ਜੀ। ਠੀਕ ਹੈ, ਕਿੰਨੇ ਕੁ ਦਿਨ ਲਊ ਸੂਣ 'ਚ? ਇਹ ਹਫ਼ਤਾ ਮੰਨ ਕੇ ਚਲੋ, ਖੁੱਲ੍ਹਾ ਡੁੱਲੇ ਲੈ ਜਾਓ ਬਾਈ। ਹਜੇ ਕੀ ਰੇਟ ਰਹੂਗਾ? ਰੇਟ ਦੋਨਾਂ ਦਾ ਫੋਨ 'ਤੇ ਕਰਾਂਗੇ ਬਾਈ, ਥੋੜ੍ਹੀ ਜਿਹੀ। ਸੋ ਹਫ਼ਤਾ ਦੋਸਤੋ ਲੈਂਦੀ ਹੈ, ਦੰਦਾਂ 'ਚ 6 ਦੰਦ ਹੈ। ਇੱਕ ਬਾਈ ਆਪਣਾ ਥੋੜ੍ਹਾ ਜਿਹਾ ਕੋਈ ਇਤਰਾਜ਼ ਨਾ ਮੰਨੇ, ਵੀ ਮੰਨ ਕੇ ਚਲੋ ਵੀਡੀਓ ਦੇ ਵਿੱਚ ਰੇਟ ਨਹੀਂ ਕਰਦੇ, ਆਪਣੇ ਕੋਲ ਥੋੜ੍ਹਾ ਜਿਹਾ ਵੇਚਣ ਵਾਲੇ ਬੰਦੇ ਵੱਧ ਆਉਂਦੇ ਕਰਕੇ ਨਾ ਇਸ ਚੀਜ਼ ਦਾ ਪਰਦਾ ਵੀ ਰੱਖਣਾ ਪੈਂਦਾ। ਓਕੇ, ਸੋ ਬਾਈ ਕਹਿੰਦਾ ਵੀ ਵੇਚਣ ਵਾਲੇ ਵੀਰ ਗਾਂ ਲੈ ਕੇ ਜਾਂਦੇ ਆ, ਅਤੇ ਉਹਦੇ ਕਰਕੇ ਪਰਦਾ ਰੱਖਣਾ ਪੈਂਦਾ। ਢਾਂਚੇ ਦੀ ਸੋਹਣੀ ਆ ਦੱਸੋ, ਬਰੀਡ ਵਾਈਜ਼ ਵੀ ਚੰਗੀ ਹੈ, ਲੇਟ ਜ਼ਰੂਰ ਸੂ ਰਹੀ ਹੈ ਪਰ ਢਾਂਚਾ ਸੋਹਣਾ, ਸੇਵਾ ਕਰੋਗੇ ਦੁੱਧ ਵੀ ਚੰਗਾ ਦੇਊਗੀ। ਕਈ ਵਾਰਾਂ ਕੁਛ ਵੀਰ ਪਸ਼ੂਆਂ ਦੀ ਕੇਅਰ ਉਸ ਢੰਗ ਨਾਲ ਨਹੀਂ ਕਰਦੇ ਜਿਹੜੇ ਟਾਈਮ 'ਤੇ ਸਵਾਉਣਾ ਚਾਹੀਦਾ। ਸੋ ਪਰ ਸਟਰਕਚਰ ਵਾਈਜ਼ ਸੋਹਣੀ ਹੈ, ਥਣ ਹਵਾਨੇ ਦੀ ਸੋਹਣੀ ਹੈ, ਉਹ ਤੁਸੀਂ ਇਹਨੂੰ ਦੇਖ ਸਕਦੇ ਹੋ। ਬਰੀਡ ਵਾਈਜ਼ ਵੀ ਦੱਸੋ, ਇਹ ਚੰਗੀ ਵੈੜ ਹੈ।
ਰੇਟ ਦੋਨਾਂ ਗਾਵਾਂ ਦੇ ਦੋਨਾਂ ਵੈੜਾਂ ਦੇ ਫੋਨ ਦੇ ਉੱਤੇ ਹੈ ਤੇ ਬਾਈ ਕਹਿੰਦਾ ਵੀ ਵੇਚਣ ਵਾਲੇ ਵੀਰ ਫਿਰ ਇਤਰਾਜ ਕਰਦੇ ਆ ਜਦੋਂ ਰੇਟ ਵੀਡੀਓ 'ਚ ਹੋ ਜਾਂਦਾ ਕਿਉਂਕਿ ਵੀਡੀਓ ਹਰੇਕ ਕੋਲ ਘੁੰਮਣੀ ਹੁੰਦੀ ਹੈ ਤਾਂ ਉਹਦੇ ਕਰਕੇ ਫਿਰ ਉਹਨਾਂ ਨੂੰ ਨਫਾ ਨਹੀਂ ਦਿਸਦਾ ਸੋ ਇਹ 2 ਅਗਸਤ ਦੀ ਵੀਡੀਓ 'ਚ ਇਸ ਵੀਰ ਕੋਲ ਵਿਕਰੀ ਵਾਲੇ ਸੀ ਦੋਨੇ ਹੀ ਸੋਹਣੇ ਪਸ਼ੂ ਹੈ ਤੁਸੀਂ ਆਪਦੀ ਸਮਝ ਨਾਲ ਜਿਹੜਾ ਪਸ਼ੂ ਜਚਿਆ ਜਿਹੜੀ ਵੈੜ ਜਚੀ ਉਹ ਖਰੀਦ ਲਿਓ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ ਦੱਸੋ ਅਤੇ ਰੂਟੀਨ 'ਚ ਇੱਦਾਂ ਦੀਆਂ ਵੈੜਾਂ ਇਹਨਾਂ ਕੋਲ ਆਉਂਦੀਆਂ ਰਹਿੰਦੀਆਂ ਹੁਣ ਤੁਸੀਂ ਵੀਡੀਓ ਦੇਖਦੇ ਹੋ ਬਾਕੀ ਆਉਣ ਵਾਲੇ ਟਾਈਮ 'ਚ ਫਿਰ ਤੁਹਾਨੂੰ ਦਿਖਾਉਂਦੇ ਰਹਾਂਗੇ ਇੱਦਾਂ ਦੇ ਨਗੀਨੇ ਤੁਸੀਂ ਖਰੀਦਦੇ ਰਹੋ ਬਹੁਤ ਮਿਹਰਬਾਨੀ ਵੀਡੀਓ ਦੇਖਣ ਲਈ।